ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ, ਆਪਣੇ ਕੋਲੇ ਆਈ ਹੈਗੀ ਜੀਪ ਚਰੋਕੀ ਨੋ ਸਟਾਰਟ। ਸੋ ਇਹ ਇਗਨੀਸ਼ਨ ਜਦੋਂ ਆਪਾਂ ਘੁਮਾਉਣੇ ਹੈਗੇ ਸਟਾਰਟ ਹੋਣ ਨੂੰ ਕਰਦੀ ਹੈ ਪਰ ਹੁੰਦੀ ਨਹੀਂ। ਸੋ ਆਪਾਂ ਇਹਦਾ ਫਿਊਲ ਚੈੱਕ ਕਰ ਲਿਆ, ਫਿਊਲ ਵੀ ਹੈਗਾ। ਇਗਨੀਸ਼ਨ ਚੈੱਕ ਕਰ ਲਈ, ਇਗਨੀਸ਼ਨ ਵੀ ਹੈਗੀ ਹੈ। ਅਤੇ ਏਅਰ ਚੈੱਕ ਕਰ ਲਈ, ਏਅਰ ਵੀ ਹੈਗੀ ਹੈ। ਸੋ ਹੁਣ ਇਹਨੂੰ ਡਾਇਗਨੋਸ ਕਰਦੇ ਹਾਂ। ਸਕੈਨ ਕੀਤਾ, ਇਹਦੇ 'ਚ ਕੋਈ ਕੋਡ ਨਹੀਂ ਗਾ, ਇਕੱਲਾ ਬੈਟਰੀ ਲੋਅ ਦਾ ਕੋਡ ਆ। ਸੋ ਬੈਟਰੀ ਆਪਾਂ ਚਾਰਜਿੰਗ 'ਚ ਲਾਈ ਵੀ ਹੈ। ਡਾਇਗਨੋਸ ਕਰਦੇ ਹਾਂ, ਬਣੇ ਰਹੋ, ਮੈਂ ਤੁਹਾਨੂੰ ਦੱਸਦਾ ਵੀ ਇਹਦਾ ਕੀ ਫਾਲਟ ਸੀਗਾ। ਓਕੇ, ਸੋ ਗ੍ਰੈਂਡ ਚਰੋਕੀ ਦਾ ਲੱਭਿਆ ਇਹ ਹੈ ਜੀ। ਇਹਦੇ 'ਚੋਂ ਐਗਜ਼ੌਸਟ ਦੇ ਵਿੱਚੋਂ ਆਈਸ ਨਿਕਲੀ ਆ, ਸਾਰੀ ਆਈਸ ਸੀਗੀ। ਇੱਥੇ ਪਾਣੀ ਬਣ ਗਈ ਨਾ, ਮੈਂ ਤੁਹਾਨੂੰ ਐਗਜ਼ੌਸਟ ਦਿਖਾਉਣਾ। ਅਤੇ ਆਈਸ ਇਹਦੇ ਵਿੱਚ ਆਈ ਆ, ਦੇਖੋ ਆਹ ਸਾਰਾ ਗਿੱਲਾ ਗਾ, ਆਹ ਅੱਧਾ ਹਾਲੇ ਸੁੱਕਾ। ਸੋ ਇਹ ਗਰਮ ਹੈ ਇੱਥੇ, ਇਹ ਪੂਰਾ ਠੰਡਾ ਕੋਲਡ। ਇਹ ਮਫਲਰ ਹੈ, ਇਹ ਵੀ ਪੂਰਾ ਠੰਡਾ। ਸੋ ਇਹਦੇ ਵਿੱਚੋਂ ਹਾਲੇ ਸਟਿਲ ਪਾਣੀ ਨਿਕਲੀ ਆਉਂਦਾ। ਆਪਾਂ ਇਹਨੂੰ ਇਹਦਾ ਐਗਜ਼ੌਸਟ ਰਿਮੂਵ ਕਰਕੇ ਆਈਸ ਮੈਲਟ ਕਰਕੇ ਇਹਦਾ ਪਾਣੀ ਕੱਢਦੇ ਹਾਂ। ਸੋ ਫਿਰ ਇਹਦਾ ਫਿਊਚਰ ਦੇ ਵਿੱਚ ਪ੍ਰੋਬਲਮ ਨਹੀਂ। ਅਤੇ ਥੈਂਕ ਯੂ, ਮਿਲਦੇ ਹਾਂ ਨੈਕਸਟ ਵੀਡੀਓ 'ਚ।